हाँ जी, सत श्री अकाल दोस्तों, की हाल चाल आ। ਤੁਹਾਡਾ ਸਵਾਗਤ ਕਰਦੇ ਹਾਂ ਸੰਦੀਪ ਬਲੌਗ ਦੇ ਵਿੱਚ। ਅੱਜ ਮਿਲਦੇ ਹਾਂ ਕੋਈ ਨਵੀਂ ਲੋਕੇਸ਼ਨ ਤੇ ਅੱਜ ਮੌਸਮ ਬਹੁਤ ਵਧੀਆ ਆ ਤੇ ਭਾਜੀ ਹੁਣੀ ਆਪਣੇ ਸਤਵੀਰ ਭਾਜੀ ਬਣਾ ਰਹੇ ਸੀ ਚਾਹ ਤਾਂ ਅਸੀਂ ਰੈਡੀਮੇਡ ਹੀ ਬਣਾਵਾਂਗੇ। ਚਾਹ ਪੀਓ ਚਾਹ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅਸੀਂ ਹੁਣ ਚਾਹ ਬਣਾਉਂਦੇ ਆ ਰੈਡੀਮੇਡ ਪੈਕਟਾਂ ਵਾਲੀ, ਜ਼ਿਆਦਾਤਰ ਇੱਥੇ ਇਹੀ ਚੱਲਦੀ ਆ ਤੇ ਬਾਅਦ ਚ ਕਰਦੇ ਆ ਕੁਛ ਗੱਲਾਂ। ਹੋਰ ਸੁਣਾਓ, ਠੀਕ ਠਾਕ ਹੈ? ਡਰੋਨ ਸ਼ਾਟ ਕਿੱਦਾਂ ਲੱਗੇ? ਵਧੀਆ ਲੱਗੇ? ਥੋੜਾ ਜਿਹਾ ਹੌਸਲਾ ਅਫਸਾਈ ਕਰਿਆ ਕਰ। ਸਹੀ ਹੈ ਨਾ ਭਾਜੀ? ਬਹੁਤ ਵਧੀਆ, ਬਹੁਤ ਵਧੀਆ। ਹੁਣ ਚਾਹ ਬਣਾਉਨੇ ਆ, ਮਿਲਦੇ ਆ ਫਿਰ ਚਾਹ ਪੀ ਕੇ। ਹਾਂਜੀ, ਆਹ ਜਿਹੜੀ ਚਾਹ ਆ ਜੀ ਆਪਣੀ ਨੈਸਕੈਫੇ 3 in 1 ਹੁਣ ਅਸੀਂ ਤਿਆਰ ਕਰਦੇ ਆ। ਲੈ ਵੀ ਬਣੀ ਸਾਰਿਆਂ ਨੂੰ ਕੀ ਹੋਇਆ? ਹੋਰ ਸੁਣਾਓ, ਠੀਕ ਠਾਕ ਸਾਰੇ? ਵਧੀਆ। ਸਵੇਰ ਦੀ ਡਿਊਟੀ ਚਾਲੂ ਹੋ ਗਈ ਆ 6 ਵਜੇ ਤੋਂ। ਡਿਊਟੀ ਆਪਣੀ 6 ਵਜੇ ਤੋਂ ਹੀ ਆ। ਨੇਰੇ ਸਨੇਰੇ ਦਾ ਕੰਮ ਹੋਵੇ ਤਾਂ ਕਰਾ ਲੈਂਦੇ ਆ, ਨਹੀਂ ਤਾਂ ਆਪਣੀ ਡਿਊਟੀ 6 ਵਜੇ ਤੋਂ। ਟਾਈਮ ਨਾਲ ਉੱਠੋ, ਟਾਈਮ ਨਾਲ ਆਓ, ਸਭ ਤੋਂ ਪਹਿਲਾਂ ਜਾਓ। ਕੀ ਗੱਲ ਹੋ ਗਈ ਕੱਪ ਨੂੰ? ਗਾਲ ਗਈ? ਬਸ ਸਹੀ ਆ। ਹਾਂਜੀ, ਕੌਫੀ ਪੈਕ ਨੂੰ ਆਪਾਂ ਇੱਦਾਂ ਕਰਕੇ ਤੋੜ ਲਈਏ ਤਾਂ ਕਿ ਆਪਣੀ ਚਾਹ ਬਣ ਜਾਵੇ। ਹਾਂਜੀ ਦੋਸਤੋ, ਪੀਓ ਚਾਹ। ਭਾਜੀ ਨੇ ਤਾਂ ਕੰਮ ਸ਼ੁਰੂ ਕਰਤਾ ਲੰਗਰ ਵਾਲਾ। ਆ ਜਾਓ ਜੀ, ਖਾਓਗੇ ਰੋਟੀ ਹੋ ਜੂਗੀ ਮੋਟੀ। ਚਾਹ ਦਾ ਕਲਰ ਕੋ ਇਦਾਂ ਦਾ ਆਇਆ, ਬਤਾਊਆਂ ਦੀ ਸਬਜ਼ੀ ਆਈ ਆ ਅੱਜ। ਸਵੇਰ ਦਾ ਨਾਸ਼ਤਾ। ਬਤਾਊਂ ਸਹੀ ਆ ਭਾਜੀ? अंग अंग भड़का, बताऊं का तड़का। बहुत बढ़िया सब्जी। लोगों ने कमेंट करने हैं, दे दें। लोडिंग करना मटीरियल, देखते हैं आज की लोड हो रहे हैं। मिलो अपने फ्रेंड नाल। How are you guys? How are you? Yeah, like, share and comment, my friends. Hi. Yeah, like, share and comment. Hi. Yeah. थोड़े जे मारो निगाह क्लास विच ते अपने दो फ्रेंड ये भी जान के अपने नाल। सही है ना? गुड डे। सही है, सही है. Hello. It's another Friday. Enjoy your journey and you are enjoying jumerha. Yeah, very nice. Yeah, enjoy your journey.
खाना ले लिया हूँ बिरयानी बिरयानी ले ली है पिलाओ आई हुआ मटन पिलाओ तो मिलते हैं नेक्स्ट ब्लॉग ਦੇ ਵਿੱਚ बाय बाय इंशाल्लाह बाय बाय थैंक यू लाइक